ਸ਼ੁਰੂ ਹੋ ਚੁੱਕਾ ਸੀਗਾ ਅੱਜ ਤੋਂ 4 ਸਾਲ ਪਹਿਲਾਂ। ਉਸ ਤੋਂ ਬਾਅਦ ਫਿਰ ਕੰਮ ਬੰਦ ਕਰਤਾ, ਪਿੱਲਰ ਬਣ ਗਏ, ਪਿੱਲਰ ਬਣ ਕੇ ਫਿਰ ਢਾਹ ਕੇ ਲੈ ਗਏ। ਉਹ ਕੀ ਕਾਰਨ ਸੀਗਾ, ਪਹਿਲਾਂ ਬਣਾ ਦਿੱਤੇ ਫਿਰ ਢਾਹ ਦਿੱਤੇ? ਇਨਕੁਆਇਰੀ ਕਰਾ ਕੇ ਜਾਂਚ ਕਰਾਈ ਜਾਵੇ। ਕਰਾ ਲਓ ਜੀ, ਜਾਂਚ ਕਰਾਓ ਜੀ। ਠੀਕ ਠੀਕ ਹੈ ਜੀ। ਸ਼੍ਰੀ ਨਰੇਸ਼ ਕਟਾਰੀਆ ਜੀ, ਧੰਨਵਾਦ ਸਪੀਕਰ ਸਾਹਿਬ। 1022 ਨੰਬਰ ਕੀ ਲੋਕ ਨਿਰਮਾਣ ਮੰਤਰੀ ਕਿਰਪਾ ਕਰਕੇ ਦੱਸਣਗੇ ਕਿ ਕੀ ਇਹ ਠੀਕ ਹੈ, ਅੰਮ੍ਰਿਤਸਰ ਬਠਿੰਡਾ ਹਾਈਵੇ ਅਤੇ ਮਖੂ ਵਿਖੇ ਰੇਲਵੇ ਕਰੋਸਿੰਗ ਉੱਪਰ ਬਣਨ ਵਾਲੇ ਪੁਲ ਦਾ ਕੰਮ ਪਿਛਲੇ ਲੰਮੇ ਸਮੇਂ ਤੋਂ ਪੈਂਡਿੰਗ ਪਿਆ ਹੈ? ਜੇਕਰ ਅਜਿਹਾ ਹੈ ਤਾਂ ਇਸ ਪੁਲ ਦਾ ਕੰਮ ਕਦੋਂ ਤੱਕ ਮੁਕੰਮਲ ਹੋ ਜਾਵੇਗਾ, ਵੇਰਵੇ ਸਾਹਿਬ ਦੱਸੋ। ਸਰਦਾਰ ਭਜਨ ਸਿੰਘ। ਮਾਣਯੋਗ ਸਪੀਕਰ ਸਾਹਿਬ, ਮਖੂ ਵਿਖੇ ਰੇਲਵੇ ਓਵਰਬ੍ਰਿਜ, ਤੁਹਾਡਾ ਜਵਾਬ ਤਾਂ ਚਲਾ ਹੀ ਗਿਆ, ਕੋਈ ਸਪਲੀਮੈਂਟਰੀ ਤਾਂ ਪੁੱਛ ਲਓ ਜੀ। ਹਾਂਜੀ ਜੀ, ਮਾਣਯੋਗ ਸਪੀਕਰ ਸਾਹਿਬ, ਪਹਿਲਾਂ ਕੰਮ ਸ਼ੁਰੂ ਹੋ ਚੁੱਕਾ ਸੀਗਾ ਅੱਜ ਤੋਂ 4 ਸਾਲ ਪਹਿਲਾਂ। ਉਸ ਤੋਂ ਬਾਅਦ ਫਿਰ ਕੰਮ ਬੰਦ ਕਰਤਾ, ਸਾਰੇ ਉਹ ਪਿੱਲਰ ਬਣ ਗਏ, ਪਿੱਲਰ ਬਣ ਕੇ ਫਿਰ ਢਾਹ ਕੇ ਲੈ ਗਏ। ਉਹ ਕੀ ਕਾਰਨ ਸੀਗਾ, ਪਹਿਲਾਂ ਬਣਾ ਦਿੱਤੇ ਫਿਰ ਢਾਹ ਦਿੱਤੇ? ਅਤੇ ਮੈਂ ਇਹੀ ਕਿਰਪਾ ਕਰਕੇ ਬੇਨਤੀ ਕਰਦਾ ਵਾਂ ਵੀ ਜੇਕਰ ਉੱਥੇ ਸਾਰੇ ਪਠਾਨਕੋਟ ਤੋਂ ਲੈ ਕੇ ਬਠਿੰਡੇ ਤੱਕ ਬਾਈਪਾਸ ਬਣੇ ਆ, ਅਤੇ ਜੇ ਇੱਥੇ ਵੀ ਬਾਈਪਾਸ ਬਣ ਜਾਵੇ ਤਾਂ ਬਹੁਤ ਧੰਨਵਾਦ ਹੋਊਗਾ ਤੁਹਾਡਾ। ਥੈਂਕ ਯੂ ਜੀ, ਮੰਤਰੀ ਜੀ। ਮਾਣਯੋਗ ਸਪੀਕਰ ਸਾਹਿਬ, ਮੈਂਬਰ ਸਾਹਿਬ ਦੀ ਗੱਲ ਬਿਲਕੁਲ ਠੀਕ ਆ ਕਿ ਇਹਦਾ ਕੰਮ ਜਿਹੜਾ ਸ਼ੁਰੂ ਕਰਵਾ ਦਿੱਤਾ ਗਿਆ ਸੀਗਾ। ਪਹਿਲਾਂ ਤਾਂ ਜਿਹੜੀ ਰੋਡ ਸੀਗੀ 2017 ਦੇ ਵਿੱਚ ਇਹ ਬਣ ਕੇ ਕੰਪਲੀਟ ਹੋ ਗਈ ਸੀਗੀ। ਇਹ 4 ਮਾਰਗੀ ਸੜਕ ਸੀਗੀ, 55 ਫੁੱਟ ਚੌੜੀ। ਜਿਹੜਾ ਇਹਦੇ 'ਤੇ ROB ਬਣਨਾ ਸੀਗਾ, ਇਹ 6 ਲੇਨ ਬਣਨਾ ਸੀਗਾ, 70 ਫੁੱਟ ਚੌੜਾ। ਉਹਦੇ ਵਾਸਤੇ ਸਰ ਸਾਨੂੰ ਨਾ ਜਿਹੜੀ ਜ਼ਮੀਨ ਲੈਣ ਦੇ ਵਿੱਚ ਬੜੀ ਮੁਸ਼ਕਲ ਆ ਗਈ, ਸੋ ਅਸੀਂ ਕਬਜ਼ਾ ਨਹੀਂ ਲੈ ਸਕੇ। ਆਲੇ ਦੁਆਲੇ ਕਾਫੀ ਬਸਤੀਆਂ ਵੀ ਸੀਗੀਆਂ, ਸਲੰਮ ਵਾਲੀਆਂ ਬਸਤੀਆਂ ਵੀ ਸੀਗੀਆਂ, ਸੋ ਉਹਨਾਂ ਨੂੰ ਉਠਾਉਣ ਦੇ ਕਰਕੇ ਇਹ ਦੇਰੀ ਹੋਈ ਆ। ਹੁਣ ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਸਾਨੂੰ ਸੂਚਿਤ ਕਰ ਦਿੱਤਾ ਗਿਆ ਕਿ ਜ਼ਮੀਨ ਸਾਰੀ ਅਕਵਾਇਰ ਕਰ ਲਈ ਗਈ ਆ, ਕੰਮ ਸ਼ੁਰੂ ਕਰ ਦਿੱਤਾ ਗਿਆ। ਰੇਲਵੇ ਓਵਰਬ੍ਰਿਜ ਦੀ ਜਿਹੜੀ ਹੈਗੀ ਆ ਮਨਜ਼ੂਰੀ, ਇਹ ਰੇਲਵੇ ਵਿਭਾਗ ਨੇ ਵੀ ਹੁਣ ਦੇ ਦਿੱਤੀ ਆ, ਕਿਉਂਕਿ ਅਸੀਂ ਸਾਰੀ ਕਲੀਅਰੈਂਸ ਜਿਹੜੀ ਕਰਤੀ ਆ, ਬਹੁਤ ਜਲਦ NHAI ਵੱਲੋਂ ਇਹਦਾ ਟੈਂਡਰ ਜਿਹੜਾ ਆ ਉਹ ਲਗਾ ਦਿੱਤਾ ਜਾਵੇਗਾ। ਠੀਕ ਹੈ, ਥੈਂਕ ਯੂ। ਬਸ ਠੀਕ ਹੈ ਜੀ, ਹੁਣ ਹੋਰ ਕੀ ਪੁੱਛਣਾ ਆਪਾਂ? ਕਟਾਰੀਆ ਜੀ, ਤੁਹਾਨੂੰ ਪੈਸੇ ਦਿੱਤੇ ਹੋਏ ਆ, ਜਦੋਂ ਕਿ ਸਾਰੇ ਦੁਕਾਨਦਾਰ ਉਹ ਕਹਿੰਦੇ ਵੀ ਸਾਨੂੰ ਸਾਬਤ ਕਰੋ ਕਿੱਥੇ ਪੈਸੇ ਦਿੱਤੇ ਆ, ਜਦੋਂ ਸਾਡੇ ਕੋਲ ਰਜਿਸਟਰੀਆਂ ਅੱਜ ਤੋਂ ਸਾਲ ਪਹਿਲਾਂ, 6 ਮਹੀਨੇ ਪਹਿਲਾਂ, 2 ਸਾਲ ਪਹਿਲਾਂ ਨਿਊ ਡਿਊ ਸਰਟੀਫਿਕੇਟ ਲਿਆ, ਉਹਦੇ ਵਿੱਚ ਲਿਖਿਆ ਗਿਆ 100 ਫੁੱਟ ਸੜਕ ਆ। ਉਹ ਕਹਿੰਦੇ ਨਹੀਂ ਜੀ, ਇੱਥੇ ਸੜਕ 150 ਫੁੱਟ ਆ। ਉਹ 150 ਫੁੱਟ ਕੱਟ ਕੇ ਬਣਾਉਣੀ ਚਾਹੁੰਦੇ ਆ, ਅਸੀਂ ਕਹਿੰਦੇ 100 ਫੁੱਟ ਸੜਕ ਇੱਥੇ, ਬਾਕੀ ਦੇ ਪੈਸੇ ਦਿਓ। ਉਹ ਦਿੰਦੇ ਨਹੀਂ, ਇਸ ਗੱਲ ਦਾ ਕਾਫੀ ਚਿਰ ਤੋਂ ਇਹ ਰੌਲਾ ਚੱਲਿਆ ਆਉਂਦਾ ਜੀ। ਹਾਂਜੀ ਮੰਤਰੀ ਜੀ। ਸਪੀਕਰ ਸਾਹਿਬ, ਜੋ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਹੈ, ਉਹਦੇ ਵੱਲੋਂ ਸਾਨੂੰ ਬਿਲਕੁਲ ਸੂਚਿਤ ਕਰ ਦਿੱਤਾ ਗਿਆ ਕਿ ਜਿੰਨੀ ਰੋਡ, ਜਿੰਨਾ ਜਗ੍ਹਾ ਰਿਕੁਆਇਰਡ ਆ ROB ਬਣਾਉਣ ਵਾਸਤੇ, ਉਹ ਸਾਰੀ ਕਲੀਅਰੈਂਸ ਉਹਦੀ ਜਿਹੜੀ ਆ ਹੋ ਚੁੱਕੀ ਆ, ਉਹਦੇ ਬਣਦੇ ਪੈਸੇ ਜਿਹੜੇ ਨੇ ਉਹ ਦੇ ਦਿੱਤੇ ਗਏ ਨੇ। ਹੁਣ ਕਿਸੇ ਵੀ ਤਰ੍ਹਾਂ ਦੇ ਕੋਈ ਜਿਹੜੀ ਆ ਲੈਂਡ ਅਕਵਾਇਰ ਕਰਨ ਦੀ ਉੱਥੇ ਜ਼ਰੂਰਤ ਨਹੀਂ ਆ। ਸੋ ਲਾਸਟ ਸਟੇਜ 'ਤੇ ਹੁਣ ਜਿਹੜਾ ਟੈਂਡਰ ਉਹਦਾ ਲੱਗਣਾ ਆ, ਉਹ ਵੀ ਜਲਦੀ ਉਹਦਾ ਟੈਂਡਰ ਜਿਹੜਾ ਆ ਉਹ NHAI ਵੱਲੋਂ ਲਗਾ ਦਿੱਤਾ ਜਾਣਾ। ਥੈਂਕ ਯੂ ਜੀ, ਕਟਾਰੀਆ ਜੀ। ਸਪੀਕਰ ਸਾਹਿਬ, ਇਨਕੁਆਇਰੀ ਕਰਾ ਕੇ ਜਾਂਚ ਕਰਾਈ ਜਾਵੇ। ਕਰਾ ਲਓ ਜੀ, ਜਾਂਚ ਕਰਾਓ ਜੀ। ਠੀਕ ਠੀਕ ਹੈ ਜੀ। ਮੈਂ ਸਾਰੇ ਹਾਊਸ ਨੂੰ, ਸਾਰੇ ਮੈਂਬਰਸ ਨੂੰ, ਸਾਰੇ ਪੰਜਾਬ ਨੂੰ ਦੱਸਣਾ ਚਾਹੂੰਗਾ
ਕਿ ਅਸੀਂ ਨਿਊ ਐਂਡ ਰਿਨਿਊਬਲ ਐਨਰਜੀ ਪੇਡਾ ਦੇ ਰਾਹੀਂ ਅਸੀਂ 20,000 ਨਵੇਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ 20,000 ਨਵੇਂ AP ਕਨੈਕਸ਼ਨ ਜਿਹੜੇ ਖੇਤੀਬਾੜੀ ਵਾਲੇ ਕਨੈਕਸ਼ਨ ਨੇ ਉਹ ਸੋਲਰ ਵਾਲੇ ਨੇ ਜਿਹੜੇ ਉਹ ਅਸੀਂ ਟੈਂਡਰ ਹੋ ਚੁੱਕਿਆ ਅਤੇ ਉਹ ਦੇਣ ਜਾ ਰਹੇ ਹਾਂ ਜੀ, ਜਿਹਦੇ ਵਿੱਚ 60% ਦੀ ਸਬਸਿਡੀ ਹੈ ਜਿਹੜੀ ਉਹ ਕਿਸਾਨਾਂ ਨੂੰ ਮਿਲੇਗੀ, 40% ਉਹਨਾਂ ਨੇ ਆਪ ਆਉਣੀ ਹੈ। ਇਸ ਤੋਂ ਇਲਾਵਾ ਇਹ 20,000 ਜਦੋਂ ਸਕਸੈਸਫੁਲੀ ਕੰਪਲੀਟ ਹੋ ਜਾਂਦਾ ਉਸ ਤੋਂ ਬਾਅਦ 70,000 ਸੋਲਰ ਐਗਰੀਕਲਚਰ ਪੰਪ ਸੈੱਟਾਂ ਦੀ ਪਰਮਿਸ਼ਨ ਹੈ ਜਿਹੜੀ ਅਸੀਂ ਉਹ ਵੀ ਆਲਰੇਡੀ ਸੈਂਟਰ ਸਰਕਾਰ ਤੋਂ ਲੈ ਰੱਖੀ ਹੈ, ਫੇਜ਼ 2 ਦੇ ਵਿੱਚ 70,000 ਉਹ ਕੱਢਾਂਗੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਇਹਨਾਂ ਦੀ ਮਜਬੂਰੀ ਹੈ ਕਿ 2018 ਦੇ ਵਿੱਚ ਜੋ ਚਿੱਠੀ ਨਿਕਲੀ ਹੋਈ ਹੈ ਪਿਛਲੀ ਕਾਂਗਰਸ ਸਰਕਾਰ ਦੇ ਸਮੇਂ ਦੀ, ਜੇ ਕਿਸੇ ਨੂੰ ਸਿੱਧਾ ਬਿਜਲੀ ਕਨੈਕਸ਼ਨ ਨਹੀਂ ਮਿਲ ਸਕਦਾ ਅਤੇ ਉਹ ਇਹ ਅਸੀਂ ਜਿਹੜਾ ਪੋਰਟਲ ਖੋਲ੍ਹਾਂਗੇ ਉਹਦੇ ਉੱਪਰ ਜਾ ਕੇ ਉਹ ਅਪਲਾਈ ਕਰਨ। ਔਰ ਇੱਥੋਂ ਤੱਕ ਕਿ ਸਰ ਇਹ ਹੈ ਕਿ ਇਹਦੇ 'ਚ ਸਿਰਫ ਇੰਨੀ ਕੁ ਜ਼ਰੂਰ ਹੈ ਕਿ ਜਿਹੜੇ ਤਾਂ ਜਿਵੇਂ ਜਿਹੜੇ ਡਾਰਕ ਜ਼ੋਨ ਨੇ ਪੰਜਾਬ ਦੇ, ਪਾਣੀ ਓਵਰ ਐਕਸਪਲੋਇਟਡ ਹੈ, ਗਰਾਊਂਡ ਵਾਟਰ ਬਹੁਤ ਥੱਲੇ ਜਾ ਚੁੱਕਿਆ, ਉੱਥੇ ਉਹ ਸਿੱਧਾ ਨਹੀਂ ਲੱਗ ਸਕਦਾ ਹੈਗਾ। ਉੱਥੇ ਉਹਨਾਂ ਲੋਕਾਂ ਨੂੰ ਹੀ ਮਿਲੂਗਾ ਕਨੈਕਸ਼ਨ ਇਹ, ਜਿਨ੍ਹਾਂ ਕੋਲ ਸਪ੍ਰਿੰਕਲ ਸਿਸਟਮ ਜਾਂ ਡ੍ਰਿਪ ਇਰੀਗੇਸ਼ਨ ਸਿਸਟਮ ਲੱਗਿਆ ਹੋਊਗਾ ਤਾਂ ਕਿ ਪਾਣੀ ਦੀ ਆਪਾਂ ਬੱਚਤ ਕਰ ਸਕੀਏ। ਜਿਹੜੇ ਡਾਰਕ ਜ਼ੋਨ ਦੇ ਵਿੱਚ ਨਹੀਂ ਹੈਗੇ ਬਲੌਕ, ਤਕਰੀਬਨ 20% ਬਚਦੇ ਨੇ ਪੰਜਾਬ ਦੇ ਵਿੱਚ, ਉੱਥੇ ਉਹਨਾਂ ਨੂੰ ਸਾਰਿਆਂ ਨੂੰ ਸਿੱਧਾ ਮਿਲ ਜੂਗਾ। ਜਿਹੜੇ ਡਾਰਕ ਜ਼ੋਨ ਦੇ ਵਿੱਚ ਆਉਂਦੇ ਨੇ ਇਹ ਵੀ ਸਾਡੇ ਪੋਰਟਲ ਦੇ ਉੱਪਰ ਮੈਂਸ਼ਨਡ ਹੋਊਗਾ ਕਿ ਕਿਹੜਾ ਪਿੰਡ ਕਿਹੜਾ ਸ਼ਹਿਰ ਡਾਰਕ ਜ਼ੋਨ ਦੇ ਵਿੱਚ ਆਉਂਦਾ, ਐਕਸਪਲੋਇਟਡ ਓਵਰ ਐਕਸਪਲੋਇਟਡ ਜ਼ੋਨ ਦੇ ਵਿੱਚ ਆਉਂਦਾ, ਕਿਹੜਾ ਡਾਰਕ ਜ਼ੋਨ ਦੇ ਵਿੱਚ ਨਹੀਂ ਆਉਂਦਾ। ਸੋ ਜਿਹਨੇ ਇਹ ਲੈਣਾ ਹੈ ਉਹ ਜੇ ਡਾਰਕ ਜ਼ੋਨ ਦੇ ਵਿੱਚ ਆਉਂਦਾ ਤਾਂ ਡ੍ਰਿਪ ਇਰੀਗੇਸ਼ਨ ਔਰ ਜੋ ਸਪ੍ਰਿੰਕਲ ਸਿਸਟਮ ਹੈ ਸਰ, ਬੜੀਆਂ ਵਧੀਆ ਸਕੀਮਾਂ ਨੇ ਸਰਕਾਰ ਦੀਆਂ, 90% ਤੱਕ ਸਬਸਿਡੀ ਕਿਸਾਨਾਂ ਨੂੰ ਉਹ ਵੀ ਮਿਲਣੀ ਹੈ। ਸੋ ਵਾਟ ਆਈ ਮੀਨ ਟੂ ਸੇ ਇਜ਼ ਠੀਕ ਹੈ, ਇਹਨੂੰ ਸਿਸਟਮ ਤੁਸੀਂ ਅਡੋਪਟ ਕਰਾ ਲਓ ਜੀ ਆਪਣੇ ਹਲਕੇ 'ਚ, ਇਹ ਹੋ ਜਾਏਗਾ। ਠੀਕ ਹੈ, ਹੋ ਗਿਆ ਜੀ, ਹੋ ਗਿਆ ਜੀ। ਕੁਲਵੰਤ ਜੀ ਮੈਨੂੰ ਲੱਗਦਾ ਹੋ ਗਿਆ, ਦੋ ਹੁੰਦੀਆਂ ਜੀ ਸਪਲੀਮੈਂਟਰੀ, ਆਪਾਂ ਕਿਉਂ ਖਿੱਚਣਾ ਅੱਗੇ? ਉਹ ਜਲ ਇਹ ਖੁੱਲ੍ਹ ਜਾਏਗਾ, ਦੱਸਦਾ ਮੈਂ ਤੁਹਾਨੂੰ। ਬਹਿ ਜੀ, ਹਾਂਜੀ ਸੰਦੀਪ ਜੀ, ਸੰਦੀਪ ਜੀ ਬੈਠੋ। ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ ਤੁਹਾਡੇ ਰਾਹੀਂ ਮੈਂ ਅਮਨ ਜੀ ਨੂੰ ਆ ਰਿਕੁਐਸਟ ਵੀ ਕਰਨਾ ਚਾਹੂੰਗਾ ਵੀ ਪਹਿਲੇ ਵੀ ਜਦੋਂ ਆ ਸਬਸਿਡੀ ਸੋਲਰ ਜਿਹੜੀ ਟਿਊਬਵੈਲਸ ਵਾਲੀ ਹੈ ਇਹਦਾ ਜਿਹੜਾ ਔਨਲਾਈਨ ਰਜਿਸਟ੍ਰੇਸ਼ਨ ਪ੍ਰੋਸੈਸ ਹੈ ਉਹ ਬੜਾ ਔਖਾ ਅਤੇ ਕੰਪਲੀਕੇਟਡ ਰਿਹਾ, ਅਤੇ ਮੈਂ ਸਰਕਾਰ ਨੂੰ ਆ ਰਿਕੁਐਸਟ ਕਰਨਾ ਚਾਹੁੰਦਾ ਵੀ ਸਪੈਸ਼ਲੀ ਜਿਹੜੇ ਕਿਸਾਨ ਵੀਰ ਹੈ, ਛੋਟੇ ਜਿਹੜੇ ਜ਼ਮੀਂਦਾਰ ਹੈ, ਉਹਨਾਂ ਨੂੰ ਬਹੁਤ ਧੱਕੇ ਖਾਣੇ ਪੈਂਦੇ ਹੈ, ਸਿਸਟਮ ਵਾਰ ਵਾਰ ਕਰੈਸ਼ ਹੁੰਦਾ, ਮਤਲਬ ਬੜਾ ਔਖਾ ਕੰਮ ਹੈ, ਉਹਨੂੰ ਪਲੀਜ਼ ਜਿੰਨਾ ਸੌਖਾ ਕਰਾ ਸਕਦੇ ਹੈ। ਫਿਰ ਇਹਦੇ ਵਿੱਚ ਮੈਨੀਪੁਲੇਸ਼ਨ ਸ਼ੁਰੂ ਹੋ ਜਾਂਦੀ ਹੈ, ਜਿਹੜੇ ਏਜੰਟਸ ਹੈ ਉਹ ਵਿੱਚ ਇਨਵੋਲਵ ਹੋ ਜਾਂਦੇ ਹੈ ਅਤੇ ਬਹੁਤ ਕੁਛ ਕੰਮ ਚੱਲ ਜਾਂਦਾ, ਉਹਦੇ ਉੱਤੇ ਪਲੀਜ਼ ਧਿਆਨ ਕੀਤਾ ਜਾਵੇ। ਥੈਂਕ ਯੂ ਸਪੀਕਰ ਸਾਹਿਬ। ਆਮ ਤੌਰ 'ਤੇ ਬੜੀਆਂ ਜਿਹੜੀਆਂ ਸਰਕਾਰੀ ਸਕੀਮਾਂ ਆਉਂਦੀਆਂ ਉਹਨਾਂ ਦੇ ਵਿੱਚੋਂ ਏਜੰਟਸ ਵਿੱਚ ਪੈ ਕੇ ਅਤੇ ਜਿਹੜੇ ਭੋਲੇ ਭਾਲੇ ਜਿਹੜੇ ਖਪਤਕਾਰ ਆਪਣੇ ਉਹਨਾਂ ਨੂੰ ਫਲੀਸ ਕਰਦੇ ਆ, ਸੋ ਇਹਦੇ ਵੱਲ ਧਿਆਨ ਰੱਖਿਆ ਜਾਵੇ। ਆਪਾਂ ਅਗਲਾ ਕੁਐਸਚਨ ਲੈਂਦੇ ਹਾਂ ਜੀ, ਅਗਲਾ ਕੁਐਸਚਨ ਲੈਂਦੇ ਸਰਦਾਰ ਅਜੀਤਪਾਲ ਸਿੰਘ ਕੋਹਲੀ। ਥੈਂਕ ਯੂ ਸਰ। Question number 1069, details of the posts of district sports officers. Shri Gurmeet Singh meet here. Must be kita janda hai. Sardar Sukhjinder Singh Randhawa. Authority hai ji inna nu Barinder Singh Pathara. Barinder Singh Pathara nu Pathara nu authority hai. Oh bhi hai nahi. Dono absent. Sardar Kuljeet Singh Randhawa. Absent. ਸ਼੍ਰੀ ਸੰਦੀਪ ਜਾਖੜ। ਕੁਐਸਚਨ ਨੰਬਰ 1143। ਸਪੀਕਰ ਸਾਹਿਬ ਸਵਾਲ ਹੈ ਕਿ ਜਿਹੜਾ ਜਿਹੜੀ ਲਿੰਕ ਰੋਡ ਹੈ ਹਨੂੰਮਾਨਗੜ੍ਹ ਰੋਡ ਗਵਰਨਮੈਂਟ ਡਿਗਰੀ ਕਾਲਜ, ਉਹਦਾ ਕੀ ਸਟੇਟਸ ਹੈ, ਕਿੰਨੀ ਡੈਮੇਜ ਹੈ ਅਤੇ ਕਦੋਂ ਤੱਕ ਉਹਨੂੰ ਰਿਪੇਅਰ ਕਰ ਦੇਣਗੇ? ਸਰ ਗੁਰਮੀਤ ਸਿੰਘ ਖੁੱਡੀਆਂ ਜੀ। ਨਹੀਂ ਸਰ, ਬਲਕਾਰ ਸਿੰਘ ਜੀ ਹੈ ਸਰ। ਸਰ ਜਵਾਬ ਵੈਸੇ ਆ ਗਿਆ,
ਅੱਛਾ ਟ੍ਰਾਂਸਫਰ ਹੋ ਗਿਆ ਓਕੇ ਸਰ ਬਲਕਾਰ ਸਿੰਘ ਜੀ ਸਰ ਰੋਡ ਜਿਹੜੀ ਹਨੂੰਮਾਨਗੜ੍ਹ ਰੋਡ ਤੋਂ ਜਿਹੜੀ ਗੌਰਮੈਂਟ ਡਿਗਰੀ ਕਾਲਜ ਤੱਕ ਟੁੱਟੀ ਹੋਈ ਰੋਡ ਹੈ ਸਰ ਅਸੀਂ 31/3/2025 ਤੱਕ ਇਹ ਕੰਪਲੀਟ ਕਰ ਦਿਆਂਗੇ ਇਹਦਾ ਐਸਟੀਮੇਟ 52 ਲੱਖ ਰੁਪਏ ਦਾ ਤਿਆਰ ਹੋ ਗਿਆ ਸਰ ਜੀ ਥੈਂਕ ਯੂ ਜੀ ਸੰਦੀਪ ਜੀ ਧੰਨਵਾਦ ਮੰਤਰੀ ਸਾਹਿਬ ਅਤੇ ਸਪੀਕਰ ਸਾਹਿਬ ਤੁਹਾਡੇ ਰਾਹੀਂ ਮੈਂ ਮੰਤਰੀ ਸਾਹਿਬ ਨੂੰ ਪਹਿਲੇ ਤਾਂ ਧੰਨਵਾਦ ਵੀ ਤੁਸੀਂ 31/3/2025 ਤੱਕ ਇਹਨੂੰ ਕਮਿਟ ਕਰ ਰਹੇ ਹੋ ਪਰ ਮੇਰੀ ਤੁਹਾਡੇ ਰਾਹੀਂ ਸਪੀਕਰ ਸਾਹਿਬ ਮੰਤਰੀ ਸਾਹਿਬ ਨੂੰ ਰਿਕੁਐਸਟ ਹੈ ਬੜਾ ਸੰਘਰਸ਼ ਕਰਕੇ ਅਸੀਂ ਸਰਕਾਰੀ ਕਾਲਜ ਜਾਖੜ ਸਾਹਿਬ ਦੇ ਪ੍ਰਯਾਸਾਂ ਨਾਲ ਅਸੀਂ ਬਣਾਇਆ ਹੈ ਅਤੇ ਉੱਥੇ ਚਲੋ ਪ੍ਰੋਫੈਸਰ ਤਾਂ ਜਦੋਂ ਆਉਣਗੇ ਆਉਣਗੇ ਪਰ ਮੇਰੀ ਰਿਕੁਐਸਟ ਹੈ ਵੀ ਆਹ ਜਿਹੜੀ ਸੜਕ ਦਾ 52 ਲੱਖ ਦਾ ਐਸਟੀਮੇਟ ਹੈ ਆਹ ਪਲੀਜ਼ ਹਾਊਸ ਨੂੰ ਕਲੀਅਰ ਕਰ ਦਿਓ ਵੀ 52 ਲੱਖ ਆ ਲੋਕਾਂ ਵਾਲੀ ਬਣੂਗੀ ਹੈ ਸੀਮੈਂਟ ਵਾਲੀ ਅਤੇ ਦੂਜਾ ਮੇਰਾ ਸਵਾਲ ਹੈ ਸਰ ਮੇਰੀ ਰਿਕੁਐਸਟ ਹੈ ਵੀ ਉੱਥੇ ਥੋੜ੍ਹਾ ਜਿਹਾ ਵਾਟਰ ਲੋਗਿੰਗ ਪ੍ਰੋਨ ਏਰੀਆ ਥੋੜ੍ਹਾ ਲੈਵਲ ਲੋ ਹੈ ਅਤੇ ਇਹਨੂੰ ਜੇ ਸੀਮੈਂਟਡ ਰੋਡ ਬਣਾ ਦਿੱਤੀ ਜਾਵੇ ਮਤਲਬ ਬਿਹਤਰ ਹੋਊਗੀ ਉਹਦੀ ਲਾਈਫ ਵੀ ਲੰਬੀ ਹੁੰਦੀ ਹੈ ਮੰਤਰੀ ਸਾਹਿਬ ਅਤੇ ਸਰ ਇੱਕ ਲਾਸਟ ਮੇਰੀ ਰਿਕੁਐਸਟ ਹੈ ਬਾਕੀ ਜਿਹੜੇ ਸੀਵਰੇਜ ਵਾਲੇ ਅਤੇ ਜਿਹੜੀ ਬਾਕੀ ਬਿਜਲੀ ਦੀ ਕੋਈ ਤਾਰਾਂ ਤੂਰਾਂ ਪੈਣੀ ਹੈ ਉਹ ਕੰਮ ਪਲੀਜ਼ ਪਹਿਲੇ ਮੁਕੰਮਲ ਕਰਾ ਦਿੱਤਾ ਜਾਵੇ ਕਿਉਂਕਿ ਡਿਗਰੀ ਕਾਲਜ ਹੈ ਅਤੇ ਹੁਣ ਜਿਹੜਾ ਉੱਥੇ ਬੱਚੇ ਜਾਂਦੇ ਬਹੁਤ ਉੱਥੇ ਮਤਲਬ ਬਹੁਤ ਹੀ ਮਾੜੇ ਹਾਲਾਤ ਹੈ ਥੈਂਕ ਯੂ ਸਪੀਕਰ ਸਾਹਿਬ ਠੀਕ ਸਪੀਕਰ ਸਾਹਿਬ ਮੈਂ ਆਪ ਜੀ ਦੇ ਜ਼ਰੀਏ ਮੈਂਬਰ ਸਾਹਿਬ ਨੂੰ ਦੱਸਣਾ ਚਾਹੁੰਦਾ ਕਿ ਉੱਥੇ ਮੌਕੇ 'ਤੇ ਮੈਂ ਯੂ ਨੂੰ ਭੇਜ ਦਿਆਂਗਾ ਔਰ ਕੰਸਰਨਡ ਜਿਹੜੇ ਆਫਿਸਰਸ ਹੈ ਉਹਨਾਂ ਨੂੰ ਭੇਜ ਦਿਆਂਗਾ ਜਿਸ ਤਰੀਕੇ ਨਾਲ ਮੌਕੇ ਦੇ ਹਿਸਾਬ ਦੇ ਨਾਲ ਪ੍ਰੋਪਰ ਹੋਵੇਗੀ ਉਸ ਤਰੀਕੇ ਨਾਲ ਬਣਾਤੀ ਜਾਵੇ ਥੈਂਕ ਯੂ ਥੈਂਕ ਯੂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ 1054 ਹਾਂ ਇਹਦੀ ਐਕਸਟੈਂਸ਼ਨ ਹੋ ਗਈ ਹੈ ਜੀ ਸਰਦਾਰ ਅਜੀਤਪਾਲ ਸਿੰਘ ਕੋਹਲੀ ਥੈਂਕ ਯੂ ਸਰ ਕੁਸ਼ਚਨ 1067 ਕਵਰਿੰਗ ਦਾ ਗਵਰਨਮੈਂਟ ਐਂਡ ਸੈਮੀ ਗਵਰਨਮੈਂਟ ਇੰਸਟੀਟਿਊਸ਼ਨਸ ਆਫ ਦਾ ਸਟੇਟ ਅੰਡਰ ਸੋਲਰ ਐਨਰਜੀ ਜੀ ਸ਼੍ਰੀ ਅਮਨ ਅਰੋੜਾ ਸਪੀਕਰ ਸਾਹਿਬ ਇਸ 'ਚ ਇਸ ਤਰ੍ਹਾਂ ਕਿ ਹੁਣ ਤੱਕ 19.78 ਮੈਗਾਵਾਟ ਦੇ ਨਾਲ 3355 ਹੋਸਪਿਟਲਸ ਗੌਰਮੈਂਟ ਸਕੂਲਸ ਐਂਡ ਜਿਹੜੇ ਸੈਮੀ ਗੌਰਮੈਂਟ ਅਦਾਰੇ ਨੇ ਉਹਨਾਂ ਦੇ ਉੱਪਰ ਅਸੀਂ ਆਲਰੇਡੀ ਜਿਹੜਾ ਉਹ ਸੋਲਰ PV ਪੈਨਲਸ ਨੇ ਜਿਹੜੇ ਉਹ ਲਗਾ ਚੁੱਕੇ ਹਾਂ ਸੈਕਿੰਡ ਫੇਜ਼ ਦੇ ਵਿੱਚ 1.8 ਮੈਗਾਵਾਟ ਦੇ ਨਾਲ 317 ਸਕੂਲ ਕਵਰ ਕਰਨ ਜਾ ਰਿਹਾ ਉਹ ਮਹੀਨੇ ਕੁ ਦੇ ਵਿੱਚ ਹੋ ਜਾਏਗਾ ਔਰ ਥਰਡ ਫੇਜ਼ ਦੇ ਵਿੱਚ 2.6 ਮੈਗਾਵਾਟ ਦੇ ਨਾਲ 526 ਸਕੂਲਾਂ ਦੀ ਜਿਹੜੀ ਉਹਦੀ LOI ਵਗੈਰਾ ਹੋ ਚੁੱਕੀ ਹੈ ਔਰ 4 ਮਹੀਨੇ ਦੇ ਵਿੱਚ ਉਹ ਵੀ ਕੰਪਲੀਟ ਹੋ ਜਾਏਗਾ ਸਰ ਦੂਸਰਾ ਮਾਣਯੋਗ ਮੈਂਬਰ ਸਾਹਿਬ ਦਾ ਸਵਾਲ ਸੀਗਾ ਕਿ ਕੀ ਚੰਡੀਗੜ੍ਹ ਦੀ ਤਰਜ਼ ਦੇ ਉੱਪਰ ਫਰੀ ਆਫ ਕੋਸਟ ਸਾਰੇ ਘਰਾਂ ਦੇ ਉੱਪਰ ਪੰਜਾਬ ਸਰਕਾਰ ਦੀ ਕੋਈ ਸਕੀਮ ਹੈ ਕਿ ਜਿਹਦੇ 'ਚ ਸਾਰਿਆਂ ਦੇ ਉੱਪਰ PV ਸੋਲਰ PV ਪੈਨਲ ਜਿਹੜੇ ਉਹ ਲਗਾ ਸਕੀਏ ਸਰ ਮੈਂ ਥੋੜ੍ਹਾ ਮਾਣਯੋਗ ਮੈਂਬਰ ਸਾਹਿਬ ਦੇ ਧਿਆਨ 'ਚ ਲਿਆਉਣਾ ਚਾਹੂੰਗਾ ਕਿ ਜੀ ਇੱਕ ਤਾਂ ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਹੈਗਾ ਉਹ ਨਿਸ਼ੁਲਕ ਨਹੀਂ ਹੈਗਾ ਉਹ ਫਰੀ ਨਹੀਂ ਹੈਗਾ ਉਹ ਉਹਨਾਂ ਨੇ ਰੈਸਕੋ ਮੋਡ ਦੇ ਵਿੱਚ ਕੀਤਾ ਹੋਇਆ ਜਿਹਦੇ ਵਿੱਚ ਜਿਹਦੇ ਛੱਤ ਦੇ ਉੱਪਰ ਲੱਗਦਾ ਵੀ ਹੈ ਉਹਨੂੰ ਤਕਰੀਬਨ ₹3.29 ਜਿਹੜਾ ਉਹ ਦੇਣਾ ਪੈਂਦਾ ਨੰਬਰ 1 ਨੰਬਰ 2 ਸਰ ਇਹ ਵੈਸੇ ਵੀ ਹੁਣ ਅੱਜ ਦੀ ਡੇਟ ਦੇ ਵਿੱਚ ਪੰਜਾਬ ਦੇ ਵਿੱਚ ਇਹਦੀ ਕੋਈ ਇੰਨੀ ਜ਼ਰੂਰਤ ਇਸ ਕਰਕੇ ਨਹੀਂ ਮਹਿਸੂਸ ਹੋ ਰਹੀ ਇਹ ਠੀਕ ਹੈ ਕਿ ਸੋਲਰਾਈਜੇਸ਼ਨ ਵਾਲੇ ਪਾਸੇ ਨਿਊ ਐਂਡ ਰਿਨਿਊਬਲ ਐਨਰਜੀ ਪਾਸੇ ਜਾਣਾ ਚਾਹੀਦਾ ਸਾਰੇ ਪੰਜਾਬ ਨੂੰ ਪਰ ਇਸ ਕਰਕੇ ਜ਼ਿਆਦਾ ਜ਼ਰੂਰਤ ਮਹਿਸੂਸ ਨਹੀਂ ਹੁੰਦੀ ਕਿਉਂਕਿ ਆਲਰੇਡੀ 90% ਪਰਿਵਾਰਾਂ ਨੂੰ ਘਰਾਂ ਨੂੰ ਪੰਜਾਬ ਸਰਕਾਰ ਹੈ ਜਿਹੜੀ 600 ਯੂਨਿਟ 2 ਮਹੀਨੇ ਦੀ ਬਿਜਲੀ ਫਰੀ ਹੈ ਜਿਹੜੀ ਉਹ ਦੇ ਰਹੀ ਹੈ ਔਰ ਥਰਡਲੀ ਸਰ ਇਹਦੇ ਵਿੱਚ ਇਹ ਜਿਹੜਾ ਡਿਪਾਰਟਮੈਂਟ ਹੈ ਇਹ ਵੈਸੇ ਕਿਉਂਕਿ 2019 ਤੱਕ ਇਹ ਜਿਹੜਾ ਸੋਲਰ ਰੂਫਟੋਪ ਪੈਨਲਸ ਲਗਾਉਣ ਦਾ ਜਿਹਨੂੰ ਕਿ ਨੈੱਟ ਮੀਟਰਿੰਗ ਸਿਸਟਮ ਕਹਿੰਦੇ ਹਾਂ ਇਹ ਸਾਡੇ ਡਿਪਾਰਟਮੈਂਟ ਕੋਲ ਸੀਗਾ ਪਰ ਉਸ ਤੋਂ ਬਾਅਦ ਮਾਰਚ 2019 ਤੋਂ ਬਾਅਦ
ਇਹ ਇਹਦਾ ਜਿਹੜਾ ਨੋਡਲ ਡਿਪਾਰਟਮੈਂਟ ਹੈ ਜਿਹੜਾ ਉਹ ਪੀ ਐੱਸ ਪੀ ਸੀ ਐੱਲ ਨੂੰ ਗਵਰਨਮੈਂਟ ਆਫ ਇੰਡੀਆ ਨੇ ਬਣਾਤਾ ਸੀਗਾ, ਸੋ ਇਸ ਕਰਕੇ ਹੁਣ ਐਸ ਸੱਚ ਇਹਦੇ ਬਾਰੇ ਇਹ ਸਾਡੇ ਕੋਲ ਜਿਹੜੇ ਵੀ ਕਿਸੇ ਡਿਪਾਰਟਮੈਂਟ ਦੀ, ਚਾਹੇ ਉਹ ਗਵਰਨਮੈਂਟ ਡਿਪਾਰਟਮੈਂਟ ਹੈ, ਸੈਮੀ ਗਵਰਨਮੈਂਟ ਡਿਪਾਰਟਮੈਂਟ ਹੈ, ਜਿਹਦੀ ਕਿਸੇ ਦੀ ਰਿਕੁਇਜ਼ੀਸ਼ਨ ਆਉਂਦੀ ਹੈ, ਰਿਕੁਆਇਰਮੈਂਟ ਆਉਂਦੀ ਹੈ, ਫੰਡਸ ਆਉਂਦੇ ਨੇ, ਅਸੀਂ ਉਹਦੇ ਉੱਪਰ ਲਗਾ ਦਿੰਦੇ ਹਾਂ।